ਛੱਡਿਆ ਨਾ ਉਦੋਂ ਪੁੱਛਿਆ ਸੀ ਮਹਾਰਾਜ ਆਪ ਜੀ ਦੇ ਦਰਸ਼ਨ ਕਿਵੇਂ ਹੋਣਗੇ ਮਰਦ ਕਹਿੰਦੇ ਜਦੋਂ ਮੇਰਾ ਖਾਲਸਾ ਇੱਥੇ ਖੇਡੇਗਾ ਹੋਲਾ ਬਈ ਵਾਹ ਕੱਢੇਗਾ ਮਹੱਲਾ ਤੇ ਸਿੰਘਾਂ ਦੇ ਵਿੱਚੋਂ ਮੇਰੇ ਦਰਸ਼ਨ ਹੋਣਗੇ ਤੇ ਖਾਲਸਾ ਜੀ ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ ਲੋਕਾਂ ਦੀਆਂ ਟੋਲੀਆਂ ਤੇ ਖਾਲਸੇ ਦਾ ਟੋਲਾ ਏ ਉਹ ਲੋਕਾਂ ਦੀਆਂ ਹੋਣਗੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ ਜੀ ਆਓ ਸਿੰਘੋ ਚੱਲੀਏ ਅਨੰਦਪੁਰ ਸਾਹਿਬ ਆਪਾਂ ਹੋਲੀ ਦੀ ਥਾਂ ਹੋਲਾ ਹੈ ਬਣਾਇਆ ਬਾਜਾ ਫੜੀ ਜੀ ਰੰਗਾਂ ਨਾਲ ਖੇਡਣੀ ਦੀ ਰੀਤ ਹੈ ਪੁਰਾਣੀ ਹੋਲੀ ਤੇ ਖੂਨ ਨਾਲ ਹੋਲਾ ਹੈ ਬਣਾਇਆ ਬਾਜਾ ਫੜੀ ਗੱਭਰੂ ਜਵਾਨਾਂ ਨੂੰ ਦੋ ਧੜਿਆਂ ਚ ਵੰਡ ਕੇ ਦੇ ਹੱਥ ਮੇਰਾ ਵਾਲਾ ਸੀਸ ਤੇ ਟਕਾਇਆ ਬਾਜਾ ਵਾਲੇ ਨੇ ਟਕਾਇਆ ਬਾਜਾ ਵਾਲੇ ਨੇ ਕਵੀ ਸਮੀਰ ਸਿੰਘ ਜੀ ਨੇ ਲਿਖਿਆ ਔਰਨ ਕੀ ਹੋਲੀ ਮਮਹੋਲਾ ਕਹੇ ਉਹ ਕਿਰਪਾਨੀ ਤੇ ਬਚਨ ਅਮੋਲਾ ਜਦੋਂ ਸਿੰਘ ਅਨੰਦਪੁਰ ਸਾਹਿਬ ਉਹ ਹੋਲਾ ਮਹੱਲਾ ਨਾ ਜਦੋਂ ਤੁਰਦੇ ਨਾ ਅਨੰਦਗੜ੍ਹ ਦੇ ਕਿਲੇ ਤੋਂ ਤੁਰਦੇ ਹੋਲਗੜ੍ਹ ਵੱਲ ਨੂੰ ਤੇ ਖਾਲਸਾ ਜੀ ਸਭ ਤੋਂ ਮੂਹਰੇ ਘੋੜੇ ਤੇ ਪੰਥ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਨਾਲ ਪਿੱਛੇ ਨਗਾਰੇ ਭੱਜਦੇ ਕੜਕੜਾ ਕੜਕੜ ਕੜਕੜ ਕਰਦੀਆਂ ਨਗਾਰਿਆਂ ਤੇ ਪੈਂਦੀਆਂ ਚੋਟਾਂ ਨਿਸ਼ਾਨ ਜੀ ਸਿੰਘ ਸਹਿਬਾਨ ਗੁਰੂ ਕਾ ਖਾਲਸਾ ਉਹ ਚੜ੍ਹਦੀ ਕਲਾ ਚ ਜਦੋਂ ਮਹੱਲਾ ਕੜਦਾ ਕਹਿੰਦੇ ਘੋੜੇ ਤੇ ਬੈਠੇ ਪੰਥ ਪਾਤਸ਼ਾਹ ਹੱਥ ਨੇਜਾ ਫੜਾ ਤੇਗਦੀਆਂ ਅਲਿਸ਼ਕੋਰਾਂ ਦੱਸਾਂ ਜਦੋਂ ਤੂੰ ਦੇ ਮਿਆਨ ਚੋਂ ਤਲਵਾਰ ਕਹਿੰਦੇ ਇਹੀ ਚੰਡਕਾ ਦੰਡਕਾ ਦੁਸ਼ਟ ਦਮਨ ਵਿੱਚ ਰੰਗ ਦੇ ਦੇਵੀ ਹੈ ਨਾਰ ਸਾਡੀ ਵਿੱਚ ਜੰਗ ਦੇ ਦੇਵੀ ਤਲਵਾਰ ਸਾਡੀ ਹੋਰ ਦੇਵੀਆਂ ਇਸ ਦੇ ਹੈਨ ਤਾਬੇ ਤੇ ਦੇਵੀ ਇਹ ਮੈਦਾਨੀ ਜੰਗ ਦੀ ਚੜ ਕੇ ਸਿਰਾਂ ਤੇ ਖੇਡ ਕੇ ਮਾਣ ਮੱਤੀ ਧਾਰਾ ਜਾਪੇ ਇਹ ਨਿਰਮਲ ਗੰਗ ਦੀ ਏ ਹੋਰ ਦੇਵੀਆਂ ਲਾ ਕੇ ਸੰਧੂਰ ਬੈਠਣ ਤੇ ਰੱਤ ਨਾਲ ਸ਼ਰੀਰ ਇਹ ਰੰਗ ਰੰਗ ਦੀ ਏ ਲੋਕੋ ਇਹੋ ਦੇਵੀ ਹੈ ਤਲਵਾਰ ਮੇਰੀ ਤੇ ਸਿਰ ਕਿਸੇ ਸਿਰ ਲੱਥ ਦਾ ਮੰਗਦੀ ਘੋੜੇ ਤੇ ਬੈਠੇ ਪੰਥ ਪਾਤਸ਼ਾਹ ਹੱਥ ਨੀਜਾ ਫੜਿਆ ਤੇਗ ਦੀਆਂ ਲਿਸ਼ਕੋਰਾਂ ਦੱਸਣ ਸੂਰਜ ਨਵਾਹੀ ਚੜਿਆ ਰੋਬ ਅੱਖ ਤੇ ਮੁੱਛ ਦਾ ਦੱਸਦਾ ਏ ਪਾਠ ਚੰਡੀ ਦਾ ਪੜਿਆ ਸਿਰ ਜੰਗੀ ਸਜੇ ਦੁਮਾਲਣਾ ਸਰਬ ਨੋ ਵਿੱਚ ਮੜਿਆ ਉਹ ਖਾਲਸਾ ਕਰਦਾ ਨਿਤ ਜੰਗ ਨਾ ਕੋਈ ਮੂਹਰੇ ਅੜਿਆ ਲਾਂਡਰਾਂ ਵਾਲਿਆ ਨਾ ਕੋਈ ਮੂਹਰੇ ਖਾਲਸਾ ਸੋਏ ਜੋ ਚੜੇ ਤੁਰੰਗ ਖਾਲਸਾ ਸੋਏ ਜੋ ਕਰੇ ਨਿਤ ਜੰਗ ਤੇ ਖਾਲਸਾ ਜੀ ਸਾਡਾ ਅੱਜ ਹੀ 10 ਵਜੇ ਨਵਾਂ ਛੰਦ ਰਿਲੀਜ਼ ਹੋਇਆ ਹੋਲੇ ਮਹੱਲੇ ਦੇ ਪਾਵਨ ਪਵਿੱਤਰ ਦਿਹਾੜੇ ਨੂੰ ਸਮਰਪਿਤ ਕੇ ਬੜੇ ਫੱਪਦੇ ਨੇ ਪਾਏ ਬਾਣੇ ਅਨੀਲੜੇ ਅਕਾਲੀ ਆ ਵੇਖੋ ਗੁਰੂ ਕੀ ਲਾਡਲੀਆਂ ਹੋ ਜਾ ਨੀਲੇ ਚੋਲਿਆਂ ਵਾਲੀ ਹੋ ਜਾ ਖਾਲਸਾ ਜੀ ਬੜੇ ਫੱਪਦੇ ਨੇ ਪਾਏ ਬਾਣੇ ਨੀਲੜੇ ਅਕਾਲੀ ਥੱਲੇ ਸ਼ੂਕਦੇ ਨੇ ਘੋੜੇ ਚੜੀ ਲੋਰ ਨਰਾਲੀ ਐਸਾ ਚਿਹਰਿਆਂ ਤੇ ਵਿਖਦਾ ਏ ਨੂਰ ਕਿਸ ਦੇ ਫੜ ਕਾਲ ਦਾ ਉਹ ਪੱਲਾ ਸਿੰਘ ਖੇਡਦੇ ਮਹੱਲਾ ਸਿੰਘ ਖੇਡਦੇ ਮਹੱਲਾ ਤੇ ਸਿੰਘਾਂ ਵਿੱਚੋਂ ਬਾਜਾਂ ਵਾਲੇ
नाले करदे ने हन दो घोड़िया ते चढ़ करे मौत नाल गल्लां वैरियां दियां ला के रख दईए खल्ला साडी खेड़ ही रही है सवा लख नाल गल्लां मारन गया सी ना सवा लाख से एक लड़ाऊं तबे गोविंद सिंह नाम कहूं आओ एक इतिहास दा पन्ना इतिहास ते बहुत मेरा पर समा बड़ा थोड़ा हल्ले दे नाल दो शंद कहण दा यत्न करांगा बाबाणियां कहानियां पुत सपुत करे अज आपां पढ़दे आं ना राज करेगा खालसा आकी रहे ना बोल खुआर होए सब मिलेंगे बचे शर्म जो होए पर जदों बचे पुछदे आ अपने मापिया नु सवाल के बापू जी कदों होवेगा खालसे दा राज ते उस वेले कोई ठोस जवाब फिर नजर नहीं आउंदा पर जदों पढ़िए अपना इतिहास पढ़िए अपना विरसा सब तो पहला खालसा राज स्थापित कीता बाबा बंदा सिंह बहादुर ने जिन्हां दे स्थान दियां हाजरियां भर रहे ते खालसा जी दूजी बारी खालसा राज स्थापित होया चाहे वह सात दिनों का राज सी पर और राज कीता बाबे गर्जा सिंह बाबे बहुता सिंह उन्होंने गढ़ के केसरी झंडे ते टैक्स लाना शुरू कर और नूर दिन दी सरा जेड़ा भी राही लंघदा वो तो टैक्स वसूल दे जदों वेख्या भी कोई आउंदा ही नहीं फिर चिट्ठी लिखी जकरीए नूं फिर फौजां चढ़ के आईयां फिर लड़दियां लड़दियां उन्हीं शहादतां दे जाम पी ते फिर तीजी वारी इन्हां शहादतां दा मुल पिया साडा राज आया 1,45,000 मरबा मील साडा राज भाग सी चीन तो लैके तिब्बत दियां पहाड़ियां तक काबल कंधार तक उस साडा राज और राज सी शेरे पंजाब महाराजा रणजीत सिंह पर उस राज भाग नूं स्थापित करन दे लई तीन योधियां दा नाम आउंदा है एक योधा है हरी सिंह नलूआ जिदे उत्ते यूएसए वाले भी मान करदे आ आस्ट्रेलिया वाले भी मान करदे आ एक योधा है शाम सिंह अटारी ते एक योधा जिदी हुण 200 साल शहीदी शताब्दी आ रही है कौन है खालसा जी सरदार ईशर सिंह दे घर 1760 ईस्वी नूं शीहे बंगर ओ संगरूर दी धरती एक योधे ने जन्म लिया ओ मापिया ने नां रख्या फूला सिंह ओ फूला सिंह सिंह साहिब जथेदार अकाली फूला सिंह जी ने बन वेखो राज दिसदा नहीं शेरे पंजाब दे राज वर्गा महाराजा दिसदा नहीं रणजीत सिंह वर्गा ते जथेदार दिसदा नहीं अकाली बाबे फूला सिंह वर्गा बापू ईशर सिंह अबदाली दियां फौजां नाल लड़दियां फटड़ हो गए उन्हां नूं पता मैं इस फानी संसार तो कूच कर जाना खालसा जी अलविदा कहण तो पहला अपने पुत नूं अकाल तख्त साहिब दे पंजवें जथेदार श्रोमणी पंथ अकाली बुढ़ा दल दे पंजवें जथेदार बाबा नारायण सिंह जी जिन्हां नूं बाबा नैणा सिंह जी दे नां दे नाल पंथ जाणदा उन्हां दी झोली च पा दित्ता इह पुत मेरा इह हुण पंथ दी अमानत है इह पंथ दे लई विचरेगा ते खालसा जी ਕਹਿੰਦੇ 10 ਵਰਿਆਂ ਦੀ ਉਮਰ ਸੀ ਜਦੋਂ ਮਾਤਾ ਜੀ ਪੌੜੀਆਂ ਤੋਂ ਡਿੱਗ ਕੇ ਉਹਨਾਂ ਦਾ ਵੀ ਅਕਾਲ ਚਲਾਣਾ ਹੋ ਗਿਆ ਪੱਕੇ ਤੌਰ ਤੇ ਉਹ ਪਾ ਕੇ ਨੀਲਾ ਬਣ ਸਿਰ ਸਜਾ ਕੇ ਦੁਮਾਲਾ ਉੱਤੇ ਪਾ ਲਿਆ ਚੱਕਰ ਮੋਢੇ ਤੀਰਾਂ ਵਾਲਾ ਪੱਥਾ ਗਾਤਰੇ 3 ਫੁੱਟੀ ਕਿਰਪਾਨ ਲਟਕਾਈ ਵਾਹ ਅੰਮ੍ਰਿਤ ਛੱਕ ਸਿੰਘ ਸਜਿਆ ਨਾ ਬਾਬੇ ਨੈਣਾ ਸਿੰਘ ਨੇ ਸ਼ਾਸਤਰ ਵਿਦਿਆ ਸਿਖਾਈ ਪੰਥ ਦੀ ਚੜ੍ਹਦੀ ਕਲਾ ਲਈ ਬਾਬੇ ਨੈਣਾ ਸਿੰਘ ਨਾਲ ਮਿਲ ਕੇ ਵੱਡੇ ਕਾਰਜ ਕੀਤੇ ਤੇ ਖਾਲਸਾ ਜੀ ਜਦੋਂ ਬਾਬਾ ਨੈਣਾ ਸਿੰਘ ਜੀ ਚੜ੍ਹਾਈ ਕਰ ਗਏ ਨਾ ਤੇ ਫਿਰ ਪੰਥ ਦੀ ਬਾਗਡੋਰ ਸੰਭਾਲੀ ਅਕਾਲੀ ਬਾਬੇ ਫੂਲਾ ਸਿੰਘ ਨੇ ਜਦੋਂ ਜਥੇਦਾਰ ਬਣਾਇਆ ਨਾ ਸੰਗਤਾਂ ਇਦਾਂ ਦੋਨੋਂ ਪਾਸੇ ਖੜੀਆਂ ਤਲਵਾਰਾਂ ਧੂ ਕੇ ਮਿਆਨਾ ਚੋਂ ਤਲਵਾਰਾਂ ਦੀ ਛਾਂ ਕੀਤੀ ਸੀ ਅਕਾਲੀ ਬਾਬੇ ਫੂਲਾ ਸਿੰਘ ਦੇ ਤੇ ਪੁੱਛਿਆ ਸੀ ਇਹ ਕਿਉਂ ਕਹਿਣ ਲੱਗੇ ਅੱਜ ਤੋਂ ਬਾਅਦ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਪ ਜੀ ਨੂੰ ਮੰਨਦੇ
ਇਹ ਸੇਵਾ ਇਹ ਆਪ ਜੀ ਨੂੰ ਨਿਭਾਉਣੀ ਪਵੇਗੀ ਤੇ ਖਾਲਸਾ ਜੀ ਜਥੇਦਾਰ ਬਣ ਗਏ ਸ੍ਰੀ ਅਕਾਲ ਤਖਤ ਸਾਹਿਬ ਦੇ ਉਹ ਕੈਸਾ ਜਥੇਦਾਰ ਸ਼ੇਰੇ ਪੰਜਾਬ ਦਾ ਰਾਜਾ ਆ ਉਹਨੇ ਮੁਜਰਾ ਦਾ ਨਾਚ ਵੇਖ ਲਿਆ ਇਸ ਗੱਲ ਦਾ ਪਤਾ ਲੱਗਾ ਅਕਾਲੀ ਜੀ ਨੂੰ ਉਹਨਾਂ ਨੇ ਉਸੇ ਵੇਲੇ ਇੱਕ ਹੁਕਮਨਾਮਾ ਜਾਰੀ ਕੀਤਾ ਕਿ ਅੱਜ ਤੋਂ ਬਾਅਦ ਕੋਈ ਸ਼ੇਰੇ ਪੰਜਾਬ ਨੂੰ ਫਤਿਹ ਨਹੀਂ ਜਾਵੇਗਾ ਜੋ ਅੰਮ੍ਰਿਤ ਵੇਲੇ ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾਂਦੀ ਆ ਉਹ ਅਰਦਾਸ ਨਹੀਂ ਕੀਤੀ ਜਾਵੇਗੀ ਤੇ ਉਹਦੀਆਂ ਰਸਤਾਂ ਬਸਤਾਂ ਲੰਗਰ ਚ ਪ੍ਰਵਾਨ ਨਹੀਂ ਕੀਤੀਆਂ ਜਾਣਗੀਆਂ ਅਗਲਾ ਦਿਨ ਚੜ੍ਹਿਆ ਸ਼ੇਰੇ ਪੰਜਾਬ ਨੂੰ ਕਿਸੇ ਨੇ ਫਤਿਹ ਨਹੀਂ ਗਜਾਈ ਇਹ ਜੁਰਤ ਹੁੰਦੀ ਆ ਅਕਾਲ ਤਖਤ ਦੇ ਜਥੇਦਾਰ ਦੀ ਤੇ ਖਾਲਸਾ ਜੀ ਜਦੋਂ ਫਤਿਹ ਨਹੀਂ ਗਜਾਈ ਉਹ ਪੁੱਛਦੇ ਆਪਣੇ ਵਜ਼ੀਰਾਂ ਨੂੰ ਕੀ ਗੱਲ ਅੱਜ ਮੈਨੂੰ ਕੋਈ ਫਤਿਹ ਨਹੀਂ ਗਜਾਉਂਦਾ ਵਜ਼ੀਰਾਂ ਨੇ ਆਖਿਆ ਇੱਥੇ ਹੀ ਬਸ ਨਹੀਂ ਅੱਜ ਆਪ ਜੀ ਦੀ ਚੜ੍ਹਦੀ ਕਲਾ ਦੀ ਅਰਦਾਸ ਹਰਿਮੰਦਰ ਸਾਹਿਬ ਨਹੀਂ ਹੋਈ ਆਪ ਜੀ ਦੀਆਂ ਰਸਤਾਂ ਬਸਤਾਂ ਲੰਗਰ ਚ ਪ੍ਰਵਾਨ ਨਹੀਂ ਹੋਈਆਂ ਕੀ ਗੱਲ ਇਹ ਆ ਜਥੇਦਾਰ ਜੀ ਨੇ ਹੁਕਮਨਾਮਾ ਜਾਰੀ ਕਰ ਦਿੱਤਾ ਉਸੇ ਵੇਲੇ ਸ਼ੇਰੇ ਪੰਜਾਬ ਮੁਆਫੀ ਮੰਗਣ ਵਾਸਤੇ ਆ ਗਿਆ ਤੇ ਜਥੇਦਾਰ ਜੀ ਨੇ ਆਖਿਆ ਤੁਸੀਂ ਬੱਜਰ ਕਰੈਤ ਕੀਤੀ ਤੇ ਆ ਪੁਸ਼ਾਕ ਲਾ ਕੇ ਇਮਲੀ ਦੇ ਦਰਖਤ ਨੂੰ ਜੱਫਾ ਪਾ ਲਿਆ ਆਪ ਜੀ ਦੇ ਕੋਰੜੇ ਮਾਰੇ ਜਾਣਗੇ ਉਹਨੇ ਇਮਲੀ ਦੇ ਦਰਖਤ ਨੂੰ ਜੱਫਾ ਪਾ ਲਿਆ ਉਹਦੇ ਕੋਰੜੇ ਮਾਰੇ ਉਹਨੂੰ ਕੀਤੀ ਦਾ ਫਲ ਭਗਤਾਇਆ ਇੱਥੇ ਤੇ ਸਾਡੇ ਖਾ ਖਾ ਕੇ ਝੁੱਠੀਆਂ ਸੋਹਾਂ ਗੁਟਕਿਆਂ ਦੀਆਂ ਮੁੱਕਰ ਜਾਂਦੇ ਆ ਖਾਲਸਾ ਜੀ ਉਹ ਰਾਜ ਵਿੱਚ ਤੇ ਅੱਜ ਦੇ ਰਾਜ ਵਿੱਚ ਬਹੁਤ ਫਰਕ ਹੈ ਮਜਬੂਨ ਬਹੁਤ ਲਮੇਰਾ ਹੋ ਜਾਏਗਾ ਮੈਂ ਦੋ ਵਾਰਾਂ ਕਹਿਣੀਆਂ ਉਹ ਗੱਲ ਕਰਨ ਲੱਗਾ 1799 ਵਿੱਚ ਸ਼ੇਰੇ ਪੰਜਾਬ ਨੇ ਲਾਹੌਰ ਦੇ ਉੱਤੇ ਕਬਜ਼ਾ ਕੀਤਾ 1802 ਵਿੱਚ ਉਹ ਚਾਹੁੰਦਾ ਸੀ ਕਿ ਮੈਂ ਅੰਮ੍ਰਿਤਸਰ ਨੂੰ ਸਿੱਖ ਰਾਜ ਚ ਮਿਲਾ ਲਿਆ ਪਰ ਉੱਥੇ ਭੰਗੀਆਂ ਤੇ ਰਾਮਗੜੀਆਂ ਸਰਦਾਰਾਂ ਦਾ ਉੱਥੇ ਕਬਜ਼ਾ ਸੀ ਉਸ ਵੇਲੇ ਉਹਨਾਂ ਦਾ ਜਦੋਂ ਲੜਾਈ ਹੋਣ ਲੱਗੀ ਨਾ ਅਕਾਲੀ ਜੀ ਨੇ ਬੜੀ ਸੂਝ ਬੂਝ ਦੇ ਨਾਲ ਬੜੀ ਦੂਰ ਅੰਦੇਸ਼ੀ ਦੇ ਨਾਲ ਕਿ ਖਾਲਸਾ ਖਾਲਸੇ ਦੇ ਨਾਲ ਲੜੇਗਾ ਤੇ ਖਾਲਸੇ ਦਾ ਹੀ ਖੂਨ ਧਰਤੀ ਤੇ ਡੁੱਲੇਗਾ ਉਹਨਾਂ ਨੇ ਵਿੱਚ ਪੈ ਕੇ ਸੂਝ ਬੂਝ ਦੇ ਨਾਲ ਸਮਝੌਤਾ ਕਰਵਾ ਦਿੱਤਾ ਸ਼ੇਰੇ ਪੰਜਾਬ ਨੂੰ ਉਹ ਰਾਜ ਪ੍ਰਬੰਧ ਸ਼ੇਰੇ ਪੰਜਾਬ ਦੇ ਰਾਜ ਵਿੱਚ ਲੈ ਜਾਂਦਾ ਤੇ ਭੰਗੀਆਂ ਨੂੰ ਜਗੀਰਾਂ ਦਵਾ ਦਿੱਤੀ 1807 ਦੇ ਵਿੱਚ ਕਸੂਰ ਜਿੱਤ ਲਿਆ 1809-10 ਉਹ ਕਾਂਗੜ ਉਹ ਮਿੰਟ ਗੁਮਰੀ ਉਹ ਗੁਜਰਾਤ ਦੀ ਧਰਤੀ ਉੱਥੇ ਵੀ ਸਿੱਖਾਂ ਦਾ ਰਾਜ ਹੋ ਗਿਆ 1813 ਦਾ ਸਮਾਂ ਆਇਆ ਸਿੱਖਾਂ ਨੇ ਅਟਕ ਜਿੱਤ ਲਿਆ ਅਟਕ ਜਿੱਤਿਆ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਨੇ 1818 ਜਦੋਂ ਮੁਲਤਾਨ ਜਿੱਤ ਲਿਆ ਮੁਲਤਾਨ ਦੇ ਉੱਤੇ ਕੇਸਰੀ ਪਰਚਮ ਚਲਾ ਦਿੱਤੇ ਤੇ ਖਾਲਸਾ ਜੀ ਪਸ਼ੌਰ ਜਿੱਤ ਲਿਆ ਸ਼ਾਮ ਸਿੰਘ ਅਟਾਰੀ ਨੇ ਜਿੱਤ ਕੇ ਪਸ਼ੌਰ ਨੂੰ ਪੰਥ ਦੀ ਝੋਲੀ ਦੇ ਵਿੱਚ ਪਾਇਆ ਉਸ ਵੇਲੇ ਉੱਥੋਂ ਦਾ ਰਾਜਾ ਸੀ ਦੋਸਤ ਮੁਹੰਮਦ ਖਾਂ ਉਹਨੇ ਸ਼ੇਰੇ ਪੰਜਾਬ ਦੇ ਚਰਨ ਫੜ ਲਏ ਕਹਿਣ ਲੱਗਾ ਕਿ ਰਾਜ ਆਪ ਜੀ ਦਾ ਪਰ ਇੱਥੇ ਜਥੇਦਾਰੀ ਮੇਰੀ ਰਹਿਣ ਦੇ ਮੇਰੇ 2000 ਸਿਪਾਹੀ ਆਪ ਜੀ ਲਈ ਜਾਨਾਂ ਵਾਰਨ ਲਈ ਤਿਆਰ ਵਰਤਿਆ ਰਹਿਣਗੇ 500 ਘੋੜੇ ਆਪ ਜੀ ਲਈ ਹਮੇਸ਼ਾ ਹੀ ਤਿਆਰ ਨੇ ਤੇ ਹਰ ਸਾਲ ਮੈਂ ਟੈਕਸ ਦਿਆ ਕਰਾਂਗਾ ਪਰ ਇੱਥੋਂ ਦੀ ਜਥੇਦਾਰੀ ਮੇਰੇ ਕੋਲ ਰਹਿਣ ਦਿਓ ਟੈਕਸ ਦੇਣ ਦਾ ਇਕਰਾਰਨਾਮਾ ਕਰ ਲਿਆ ਤੇ ਉਹ ਕਿਲੇ ਦਾ ਜਥੇਦਾਰ ਦੋਸਤ ਮੁਹੰਮਦ ਖਾਂ ਬਣ ਗਿਆ ਤੇ ਖਾਲਸਾ ਜੀ ਉੱਧਰ ਹਰੀ ਸਿੰਘ ਨਲੂਏ ਨੇ 1821 ਦੇ ਵਿੱਚ ਕਸ਼ਮੀਰ ਦੇ ਉੱਤੇ ਵੀ ਕਬਜ਼ਾ ਕਰ ਲਿਆ ਕਸ਼ਮੀਰ ਵੀ ਸਿੱਖ ਰਾਜ ਦੇ ਵਿੱਚ ਮਿਲਾ ਲਿਆ ਹੁਣ ਜਦੋਂ ਸਾਰੇ ਪਾਸੇ ਸਿੱਖਾਂ ਦਾ ਰਾਜ ਹੋ ਗਿਆ ਕਾਬਲ ਦਾ ਪ੍ਰਧਾਨ ਮੰਤਰੀ ਸੀ ਦੋਸਤ ਅਜ਼ੀਮ ਖਾਂ ਮੁਹੰਮਦ ਅਜ਼ੀਮ ਖਾਂ ਉਹਨੇ ਜਰਨੀਲਾਂ ਨੂੰ ਪਠਾਣਾਂ ਨੂੰ ਇਕੱਤਰ ਕੀਤਾ ਉਹ ਕਹਿੰਦਾ ਕੰਨਿਆ ਕੁਮਾਰੀ ਤੋਂ ਲੈ ਕੇ ਸਾਡਾ ਰਾਜ ਰਿਹਾ ਅਸੀਂ ਸਭ ਕੁਝ ਉਜਾੜਿਆ ਅੱਜ ਕੀ ਹੋ ਗਿਆ ਅੱਜ ਚਾਰੇ ਪਾਸੇ ਸਿੱਖਾਂ ਦਾ ਰਾਜ ਹੋ ਗਿਆ ਉਹ ਸਮਾਂ ਆਉਣ ਵਾਲਾ ਜਦੋਂ ਸਾਡੀ ਹਕੂਮਤ ਇਸ ਦੁਨੀਆ ਤੋਂ ਹਮੇਸ਼ਾ ਲਈ ਖਤਮ ਹੋ ਜਾਏ ਇਸ ਲਈ ਚਾਹੀਦਾ ਦੁਬਾਰਾ ਚੁੱਕੋ ਕਿਰਪਾਨਾਂ ਦੁਬਾਰਾ ਚੁੱਕੋ ਹਥਿਆਰ ਆਪਣੇ ਕਿਲਿਆਂ ਦੇ ਉੱਤੇ ਦੁਬਾਰਾ ਕਬਜ਼ਾ ਕਰੀਏ ਤੇ ਖਾਲਸਾ ਜੀ ਯਾ ਅਲੀ ਦੇ ਮਾਰ ਕੇ ਨਾਰੇ ਇਹ ਤੁਰੇ ਨੇ ਇਹ ਜਦੋਂ ਨਾ ਕਹਿੰਦੇ ਲੁੰਡਾ ਦਰਿਆ ਉਹਨੂੰ ਪਾਰ ਕੀਤਾ ਉਧਰ ਖਬਰਾਂ ਪਹੁੰਚ ਗਈਆਂ ਦੋਸਤ ਮੁਹੰਮਦ ਖਾਂ ਨੂੰ ਉਹਨੇ ਵੇਖਿਆ ਅਜ਼ੀਮ ਖਾਂ 35,000 ਦੀ ਫੌਜ ਲੈ ਕੇ ਆ ਰਿਹਾ ਉਹਨੇ ਉਸੇ ਵੇਲੇ ਇੱਕ ਚਿੱਠੀ ਭੇਜੀ